देर रात एक्साइज डिपार्टमेंट के दो नौजवानों के उपर अनजान व्यक्तियों किया हमला। सारी घटना हुई सीसीटीवी कैमरे विच कैद। अमृतसर के तरन तारण रोड के उपर दो भाइयों के उपर देर रात कुछ नौजवानों के वलों हमला कर दिया गया। हमलावरों के कोल तेज तार हथियार सन, जिस कारण दोवां भरावां दे विचों अवतार सिंह की मौके ते मौत हो गई, जबकि दूसरा नौजवान गंभीर रूप दे विच जख्मी हो गया। परंतु इस दे नाल नाल इस सारी की सारी घटना सीसीटीवी कैमरे दे विच कैद हो गई, जिसनों आधार बना के पुलिस ने मामला दर्ज करके जांच शुरू कर दी है। मृतक अवतार सिंह दे परिवारक मैंबरां दे मुताबिक कुछ लोग उन्हां दे बेटे नूं गालां कढ़दे रहे अते देर रात उन्हां दे पुत्तर दे उपर हमला कर दिता। जिक्रयोग है कि यह दोनों नौजवान एक्साइज डिपार्टमेंट दे विच काम करदे ने। उन्हां दे परिवारक मैंबरां ने कहा कि उन्हां नूं इंसाफ मिलना चाहीदा है। इहनूं राती अपने ड्यूटी तों आ रहा नाल चार पंज मुंडे ते रस्ते विच इक बलैरो कार ने इहनूं रोकिया। कोई हो पिछली दुश्मनी होएगी जिदा करके रोक के इन्होंने पिछों 20-25 मुंडे आए है मोटरसाइकिलों पर आंद उन्होंने पिछे सिर च हमला कर दिता, बेसबॉल दातर मार के जिदी के मौके पर ही डैथ हो गई। एक भरा नाल दूसरा हीरा सिंह जिदे के सिर के काफ़ी सट्टा ने, गुरु नानक हॉस्पिटल एडमिट है। तो अं प्रशासन तो मंग करते हैं कि सानू इंसाफ मिले, ਜਿਹੜੇ ਮੁਜਰਮਾਂ ਨੂੰ ਫੜ ਕੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੇ ਕਿੰਨੇ ਬੱਚੇ ਆ ਤੇ ਵਿਆਹ ਆ ਇਹ ਦੁਬਾਰਾ? ਉਹਨਾਂ ਦੇ ਤਿੰਨ ਬੱਚੇ ਆ, ਦੋ ਬੇਟੀਆਂ ਇੱਕ ਬੇਟਾ, ਛੋਟੀ ਉਮਰ ਦੇ 2 ਸਾਲ ਦਾ ਬੇਟਾ ਅਜੇ। ਅਤੇ ਜਿਸ ਬੰਦੇ ਨੇ ਮਾਰਿਆ ਉਹ ਕੌਣ ਹੈ? ਉਹ ਆਪਣਾ ਨਾਂ ਅੰਤਰ ਕਾਲੋਂ ਦੱਸਦਾ। ਅੱਛਾ, ਕੀ ਕਹਿੰਦਾ ਕਿ ਮੈਂ ਪੁਲਿਸ ਵਾਲੇ ਦਾ ਬੇਟਾ ਹਾਂ। ਅੱਛਾ, ਪੁਲਿਸ ਵਾਲੇ ਦਾ ਬੇਟਾ ਕੀ ਕੰਮ ਕਰਦੇ ਉਹਦੇ ਪਾਸ? ਪੁਲਿਸ 'ਚ ਕੰਮ ਕਰਦੇ? ਹਾਂ, ਇੰਨਾ ਪਤਾ ਸਾਨੂੰ ਬਾਅਦ ਸੂਤਰਾਂ ਤੋਂ ਪਤਾ ਲੱਗਾ ਕਿ ਵੀ ਉਹ ਪੁਲਿਸ ਵਾਲੇ ਦਾ। ਮੇਰੇ ਬੇਟੇ ਨੂੰ 2-3 ਦਿਨ ਪਹਿਲਾਂ ਗਾਲਾਂ ਕੱਢਦੇ ਰਹੇ ਆ ਅਤੇ ਰਾਤੀ ਉਹਨਾਂ ਬੰਦੇ ਪਵਾ ਕੇ ਮਰਵਾ ਤਾ ਮੇਰੇ ਬੱਚੇ ਨੂੰ। ਕਿੰਨੇ ਪਵਾ ਤਾ? ਕੀ ਕੰਮ ਕਰਦੇ? ਉਹ ਡੁੱਬਾ ਕੱਖ ਕੰਮ ਨਹੀਂ ਕਰਦਾ, ਇੱਕ ਤਰ੍ਹਾਂ ਸ਼ਰਾਬ ਸ਼ਰੂਬ ਵੇਚਦਾ ਅਤੇ ਬੰਦੇ ਹੀ ਮਾਰਦਾ ਜੇ ਅਤੇ ਕਮਾਈ ਖਾਂਦਾ ਜੇ। ਨਹੀਂ, ਕਿਹੜਾ ਕੰਮ ਕਰਦੇ ਤੁਹਾਡਾ ਪੁੱਤ? ਕਿਹੜਾ ਕੰਮ? ਮੇਰਾ ਠੇਕੇ ਦਾ ਲੱਗਾ ਸੀ। ਕਿੱਥੇ ਕੰਮ ਕਰਦਾ ਸੀ ਅਤੇ ਉਹ ਕਿਹੜੇ ਬੰਦੇ ਸੀ ਜਿਨ੍ਹਾਂ ਨੇ ਮਾਰਿਆ? ਉਹ ਬੰਦੇ ਲਾਗੋ ਹੀ ਆ। ਅੱਛਾ, ਕੀ ਕੋਈ ਸੀਸੀਟੀਵੀ ਆਈ ਸਾਹਮਣੇ? ਆਈ ਆ। ਕੀ ਹੁਣ ਤੁਸੀਂ ਕੀ ਮੰਗ ਕਰਦੇ ਹੋ? ਅਸੀਂ ਕਹਿੰਦੇ ਕਿ ਸਾਨੂੰ ਇਨਸਾਫ ਚਾਹੀਦਾ, ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਜਿਸ ਤਰ੍ਹਾਂ ਅਸੀਂ ਰੋਂਦੇ ਹਾਂ ਉਹ ਵੀ ਰੋਂਦੇ ਫਿਰਨ, ਜੇ ਨਾ ਹੋਈ ਤਾਂ ਆਪਾਂ ਧਰਨਾ ਲਾਵਾਂਗੇ, ਇੱਥੇ ਗੱਜ ਕੇ ਰਵਾਂਗੇ, ਚੱਕਾ ਜਾਮ ਕਰਾਂਗੇ, ਹੁਣ ਅੱਗੇ ਵੀ ਬਵਾਂਗੇ। ਅੰਤਰੇ ਨਖੱਤੇ ਹੈਗੇ, ਉਹਨਾਂ ਨੂੰ ਕੋਈ ਫੜਦਾ ਹੀ ਨਹੀਂ। ਪੁਲਿਸ ਇੰਸਪੈਕਟਰ ਪਰਨੀਤ ਦੇ ਮੁਤਾਬਿਕ ਇਹ ਸਾਰੀ ਘਟਨਾ ਕੱਲ੍ਹ ਰਾਤ ਦੇਰ 11 ਵਜੇ ਦੇ ਕਰੀਬ ਦੀ ਹੈ ਅਤੇ ਇਹ ਸਾਰਾ ਦਾ ਸਾਰਾ ਝਗੜਾ ਗੱਡੀ ਨੂੰ ਬਾਹਰ ਕੱਢਣ ਦੇ ਕਰਕੇ ਹੋਇਆ ਹੈ, ਜਿਸ ਦੇ ਵਿੱਚ ਹਮਲਾਵਰਾਂ ਨੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਉਹਨਾਂ ਨਾਲ ਹੀ ਕਿਹਾ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਜਲਦ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਅਤੇ ਉਸ ਜਗ੍ਹਾ 'ਤੇ ਅਰੋੜਾ ਵਾਈਨ ਵਾਲਿਆਂ ਦੇ ਨਾ ਸ਼ਰਾਬ ਦੇ ਠੇਕੇਦਾਰ ਰਿਹਾ, ਇਹਨਾਂ ਦੇ ਕਰਿੰਦੇ ਸੀਗੇ, ਬਲੈਰੋ ਗੱਡੀ 'ਚ ਜਾ ਰਹੇ ਸੀ 6 ਜਣੇ ਸੀਗੇ ਔਰ ਇਹਨਾਂ ਦੀ ਉਹ ਗਲੀ ਦੇ ਵਿੱਚ ਅੱਗੋਂ ਵੀ ਕਿਸੇ ਲੜਕਿਆਂ ਦੀ ਗੱਡੀ ਆ ਰਹੀ ਸੀ ਅਤੇ ਦੋਵਾਂ ਦੀ ਆਪਸ 'ਚ ਤਕਰਾਰ ਹੋ ਗਈ ਸਿਰਫ ਇੱਕ ਗੱਡੀ ਲੰਘਾਉਣ ਦੇ ਚੱਕਰ 'ਚ। ਉਹ ਇੰਨੀ ਕੁ ਤਕਰਾਰਬਾਜ਼ੀ ਹੋ ਗਈ ਕਿ ਉਹ ਫਿਰ ਇਹਨਾਂ ਦੀ ਆਪਸ 'ਚ ਲੜਾਈ ਹੋ ਗਈ ਅਤੇ ਉਹਨਾਂ ਲੜਕਿਆਂ ਨੇ, ਉਹ ਲੜਕੇ ਬਾਅਦ 'ਚ 7-8 ਆਈਡੈਂਟੀਫਾਈ ਹੋਏ ਆ ਅਤੇ ਉਹਨਾਂ ਨੇ ਇਹਨਾਂ 'ਤੇ ਸ਼ਰਾਬ ਜਿਹੜੇ ਆ ਠੇਕੇਦਾਰ ਸੀਗੇ ਸ਼ਰਾਬ ਦੇ, ਇਹਨਾਂ ਦੇ ਇੱਕ ਪਰਿੰਦੇ 'ਤੇ ਹਮਲਾ ਕਰਤਾ, ਉਹਦੀ ਉਹ 'ਚ ਮੌਤ ਹੋ ਗਈ। ਉਹ ਅਵਤਾਰ ਸਿੰਘ ਆਈਡੈਂਟੀਫਾਈ ਹੋਇਆ। ਸਰ, ਕੀ ਕਿਹਾ ਜਾ ਰਿਹਾ ਕਿ ਪੁਲਿਸ ਮੁਲਾਜ਼ਮ ਦਾ ਬੇਟਾ ਹੈ ਜਿਹੜਾ ਕਿ ਜਿਹਨੇ ਗੋਲੀਆਂ ਚਲਾਈਆਂ? ਸਰ, ਦੇਖੋ ਗੱਲ ਹੈ, ਸਾਰੇ ਬੰਦੇ ਆਈਡੈਂਟੀਫਾਈ ਕਰਕੇ FIR ਦਰਜ ਹੋ ਗਈ ਹੈ ਔਰ ਜੋ ਵੀ ਕੋਈ ਹੋਊਗਾ ਉਹਨੂੰ ਕਾਨੂੰਨ ਦੇ ਅਨੁਸਾਰ ਕਾਰਵਾਈ ਹੋਊਗੀ। ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਰਿਪੋਰਟ, ਚੜ੍ਹਦੀ ਕਲਾ, ਟਾਈਮ TV।